ਇਸ ਵਕਤ ਜਿਹੜੀ ਮੈਂ ਤੁਹਾਡੇ ਨਾਲ ਇੱਕ ਸਟੋਰੀ ਸ਼ੇਅਰ ਕਰਨ ਲੱਗਿਆ, ਇਹਦੇ ਵਿੱਚ ਨਾ ਥੋੜ੍ਹੀ ਜਿਹੀ ਜ਼ਰੂਰੀ ਇਨਫੋਰਮੇਸ਼ਨ ਹੈਗੀ ਆ। ਸੋ ਮੇਰੀ ਇਹ ਬੇਨਤੀ ਹੈ ਤੁਹਾਨੂੰ ਕਿ ਬੜੇ ਧਿਆਨ ਨਾਲ ਗੌਰ ਨਾਲ ਇਸ ਵੀਡੀਓ ਨੂੰ ਸੁਣਨਾ। ਹੁਣੇ ਹੁਣੇ ਅੱਜ 10 ਕੁ ਮਿੰਟ ਪਹਿਲਾਂ ਅੱਜ ਇੱਕ ਕੈਂਡੀਡੇਟ ਮੈਨੂੰ ਮਿਲ ਕੇ ਗਿਆ। ਉਹ 2023 ਦੇ ਵਿੱਚ ਸਟੱਡੀ ਵੀਜ਼ਾ 'ਤੇ ਕੈਨੇਡਾ ਆਇਆ ਸੀ, ਐਂਡ ਇੱਥੇ ਉਹਦੇ ਫਿਆਂਸੇ ਪਹਿਲਾਂ ਆਲਰੇਡੀ ਸਟੱਡੀ ਵੀਜ਼ਾ 'ਤੇ ਸੀਗੇ। ਸੋ ਉਹਨਾਂ ਨੇ ਇਹ ਡਿਸਾਈਡ ਕੀਤਾ ਕਿ ਚਲੋ ਵਿਆਹ ਕਰਵਾ ਲੈਂਦੇ ਹੁਣੇ, ਅਤੇ ਮੈਂ ਮੁੰਡੇ ਨੂੰ ਇਹ ਸੀ ਵੀ ਮੈਂ ਓਪਨ ਵੋਟਮੈਂਟ 'ਤੇ ਚਲਿਆ ਜਾਊਂਗਾ, ਕੁੜੀ ਪੜ੍ਹਦੀ ਰਹੂਗੀ। ਆਉਣ ਸਾਰੇ ਪਲੈਨ ਬਣ ਗਿਆ ਜਦੋਂ ਹੀ ਉਹ ਕੈਨੇਡਾ ਲੈਣ ਹੁੰਦਾ ਅਤੇ ਉਹ ਪੜ੍ਹਾਈ ਨੂੰ ਛੱਡ ਦਿੰਦਾ, ਯਾਨੀ ਕਿ ਕਾਲਜ ਆਪਦੀ ਅਨਰੋਲਮੈਂਟ ਕਰਵਾਉਂਦਾ ਹੀ ਨਹੀਂ, ਕਿਉਂਕਿ ਉਹਨੂੰ ਇਹ ਲੱਗਦਾ ਕਿ ਮੇਰੇ ਕੋਲ ਸਟੱਡੀ ਪਰਮਿਟ ਹੈਗਾ ਅਤੇ ਜਦੋਂ ਮੈਂ ਓਪਨ ਵੋਕਮੈਂਟ 'ਚ ਕਨਵਰਟ ਕਰਾਉਣਾ ਹੋਊਗਾ ਤਾਂ ਮੇਰਾ ਸਟੇਟਸ ਵੈਲਿਡ ਹੀ ਹੋਊਗਾ। ਪਰ ਦੋਸਤੋ, ਮੈਂ ਤੁਹਾਨੂੰ ਇਹ ਦੱਸ ਦੇਣਾ ਚਾਹੁੰਦਾ ਕਿ ਜਿਹੜੇ ਪਰਮਿਟ 'ਤੇ ਤੁਸੀਂ ਇੱਥੇ ਹੋ, ਜੇ ਤੁਸੀਂ ਉਸ ਪਰਮਿਟ ਨਾਲ ਇਨਸਾਫ ਨਹੀਂ ਕਰ ਰਹੇ, ਯਾਨੀ ਕਹਿਣ ਤੋਂ ਭਾਵ ਜੇ ਤੁਸੀਂ ਸਟੂਡੈਂਟ ਹੋ, ਸਟੱਡੀ ਪਰਮਿਟ 'ਤੇ ਹੋ, ਤਾਂ ਤੁਸੀਂ ਪੜ੍ਹ ਨਹੀਂ ਰਹੇ, ਤੁਸੀਂ ਕਿਸੇ ਕਾਲਜ ਦੇ ਵਿੱਚ ਫੁੱਲ ਟਾਈਮ ਅਨਰੋਲ ਨਹੀਂ ਹੋ, ਤਾਂ ਤੁਹਾਡਾ ਜਿਹੜਾ ਸਟੇਟਸ ਆ ਉਹ ਵੈਲਿਡ ਨਹੀਂ ਰਹਿੰਦਾ, ਉਹ ਇਨਵੈਲਿਡ ਹੋ ਜਾਂਦਾ, ਚਾਹੇ ਤੁਹਾਡੇ ਕੋਲ 2 ਸਾਲ ਦੇ ਲਈ ਸਟੱਡੀ ਪਰਮਿਟ ਹੈਗਾ। ਸੋ ਹੁਣ ਉਹ 4 ਮਹੀਨਿਆਂ ਬਾਅਦ ਵਿਆਹ ਕਰਾ ਕੇ ਸਾਡੇ ਕੋਲ ਆਇਆ ਅਤੇ ਪਿਛਲੇ 4 ਮਹੀਨੇ ਤੋਂ ਲਗਾਤਾਰ ਉਹ ਕਾਲਜ ਗਿਆ ਨਹੀਂ, ਅਨਰੋਲ ਰਿਹਾ ਨਹੀਂ। ਸੋ ਹੁਣ ਜਿਹੜਾ ਉਹਦਾ ਸਟੇਟਸ ਆ, ਸਟੱਡੀ ਪਰਮਿਟ ਆ ਜਿਹੜਾ, ਉਹ ਇਨਵੈਲਿਡ ਹੋ ਜਾਂਦਾ। ਸੋ ਗੌਰ ਕਰਨ ਵਾਲੀ ਗੱਲ ਆ, ਜੇ ਤੁਸੀਂ ਇਹੋ ਜਿਹਾ ਕੋਈ ਪਲੈਨ ਕਰ ਰਹੇ ਹੋ, ਉਨਾ ਟਾਈਮ ਪੜ੍ਹਾਈ ਨਹੀਂ ਛੱਡਣੀ ਜਿੰਨਾ ਟਾਈਮ ਤੁਸੀਂ ਆਪਦਾ ਸਟੇਟਸ ਕਨਵਰਟ ਨਹੀਂ ਕਰਵਾ ਲੈਂਦੇ ਸਟੂਡੈਂਟ ਤੋਂ ਵਰਕ ਪਰਮਿਟ ਦੇ ਵਿੱਚ। ਸੋ ਇਸ ਨੌਲੇਜ ਨੂੰ ਆਪ ਵੀ ਸੁਣੋ, ਆਪਦੇ ਨਾਲ ਦੋਸਤਾਂ ਨੂੰ, ਰਿਸ਼ਤੇਦਾਰਾਂ ਨਾਲ ਵੀ ਸ਼ੇਅਰ ਕਰ ਦਿਓ। ਥੈਂਕ ਯੂ ਵੈਰੀ ਮਚ।